ਹਾਂਜੀ, ਕਿੱਦਾਂ ਹੈ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦੇ? ਬਾਈ, ਇੱਕ ਆ ਕਬੂਤਰ ਆਇਆ ਆਪਣੇ ਪਿੰਡ, ਇੰਨਾ ਸਾਲਾ ਜਹਿਰੀ ਹੈ ਨਾ ਇਹ, ਨਾ ਕਬੂਤਰਾਂ 'ਚ ਰਲਦਾ। ਆਹ ਦੇਖੋ, ਆ ਘਰ ਆ ਜਿੱਥੇ ਮੈਂ ਖੜ੍ਹਾ ਹਾਂ, ਇਹ ਤਾਰ ਆ, ਇੱਥੇ ਆਪਣੇ ਉੱਪਰ ਕਬੂਤਰ ਰੱਖੇ ਹੋਏ ਆ, ਠੀਕ ਹੈ। ਇਹ ਸਾਲਾ ਇੱਥੇ ਨਹੀਂ ਰਲਦਾ ਪਿਆ ਜੀ, ਇਹ ਦੇਖ ਲਓ ਤੁਸੀਂ, ਇੰਨਾ ਨਹੀਂ ਹੈਗਾ ਕਿ ਵੀ ਇੱਥੋਂ ਜਾਓ ਪਿੱਪਲ ਦੇ ਬਹਿ ਜਾਂਦਾ ਜਾ ਕੇ ਇੱਥੇ, ਠੀਕ ਹੈ। ਸ਼ਾਮ ਨੂੰ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦਾ, ਕਿੱਥੇ ਬਹਿੰਦਾ ਕਿੱਥੇ ਨਹੀਂ, ਕੁਛ ਨਹੀਂ ਪਤਾ ਲੱਗਦਾ ਇਹਦਾ, ਅਤੇ ਇੱਥੇ ਹੀ ਬਹਿੰਦਾ ਹੈ ਬਸ। ਆ ਗਾਰ ਰਹੇ ਜਾਂ ਪਿੱਪਲ ਦੇ, ਇੱਥੇ ਥੱਲੇ ਦਾਣੇ ਪਾਏ ਹੁੰਦੇ ਉਹ ਆਪਣੇ ਖੂਹੀ ਦੇ ਉੱਪਰ, ਅਤੇ ਇੱਥੋਂ ਦਾਣੇ ਖਾ ਲੈਂਦਾ, ਇੱਦਾਂ ਖੇਤ 'ਚੋਂ ਪਾਣੀ ਪੂਣੀ ਪੀ ਲੈਂਦਾ ਕਿਤੇ, ਉਹ ਉੜਦਾ ਵੀ ਵਧੀਆ ਹੈ ਕਿ ਵੀ ਉੜਦਾ ਨਹੀਂ ਹੈਗਾ, ਉੜਦਾ ਹੀ ਵਧੀਆ, ਇਹਨੂੰ ਖੁਰਾਕ ਖਰੂਕ ਵਧੀਆ ਮਿਲੇ, ਉੜ ਵੀ ਵਧੀਆ ਸਕਦਾ। ਪਰ ਹੈਗਾ ਬਹੁਤ ਚੀੜਾ ਜਾਨਵਰ ਹੈ ਉਹ, ਮੈਂ ਅੱਜ ਤੱਕ ਇੱਦਾਂ ਜਾਨਵਰ ਕੋਈ ਦੇਖਿਆ ਨਹੀਂ, ਨਹੀਂ ਤਾਂ ਜਾਨਵਰ ਜੰਗਲੀਆਂ 'ਚ ਰਲ ਜਾਂਦੇ ਆ ਜਾਂ ਅਗਲੇ ਨੱਠਦੇ ਆ ਘਰ ਨੂੰ, ਕਿ ਵੀ ਜਿੱਥੇ ਕਬੂਤਰ ਰੱਖੇ ਹੁੰਦੇ ਉੱਥੇ ਨੂੰ ਆ ਜਾਂਦੇ ਆਪਣੇ ਆਪ ਹੀ ਆਉਣ ਲੱਗ ਪੈਂਦੇ। ਪਰ ਇਹ ਜਾਨਵਰ ਇੱਦਾਂ ਦੇ ਵੀ ਬਾਈ ਇਹ ਆਇਆ ਨਹੀਂ ਹੈਗਾ ਭੇਤ ਦਾ ਪੁੱਤ, ਇਹ ਉੱਥੇ ਦਾ ਉੱਥੇ ਹੀ ਹੈ, ਇੱਥੇ ਗਿਜਿਆ ਬਸ ਬਾਈ। ਮੰਨ ਵਾਲੇ ਨਸਲ ਦਾ ਇੰਨਾ ਪੱਕਾ ਹੋਊਗਾ ਕਿ ਬਾਈ ਇਹਦੇ ਬੱਚਿਆਂ ਦਾ ਰਿਜ਼ਲਟ ਹੀ ਹੋਊਗਾ, ਨਾਲੇ ਛੱਡ ਕੇ ਇਹਨਾਂ ਨੇ ਟੁੰਗੇ ਬਾਈ, ਅਣਖੀ ਕਬੂਤਰ ਆ ਪੂਰਾ ਸਿਰੇ ਦਾ, ਸਿਰੇ ਦਾ ਅਣਖੀ। ਅਤੇ ਇੱਕ ਆਪਣਾ ਨਵਾਂ ਪੱਠਾ ਜਿਹਾ ਨਿਕਲ ਗਿਆ ਲਿਆਂਦਾ ਸੀ, ਪਤਾ ਨਹੀਂ ਕਿੱਧਰ ਜਾ ਕੇ ਬਹਿ ਗਿਆ, ਇੱਧਰ ਹੀ ਕਿਤੇ ਏਰੀਏ 'ਚ ਬਹਿ ਗਿਆ ਜਾ ਕੇ, ਵਧੀਆ ਸੀ, ਵਧੀਆ ਵਧੀਆ ਨਸਲ ਦਾ ਸੀ, ਸ਼ਾਮ ਨੂੰ ਲੱਭ ਕੇ ਦੇਖਾਂਗੇ। ਕਬੂਤਰ ਆਪਣੇ ਪਿੰਡ 'ਚ ਬਹੁਤ ਆਇਆ ਵਾ, ਪਰ ਆਪਣੀਆਂ ਆਤੇ ਬਾਈ ਆਪਾਂ ਫੜ ਨਹੀਂ ਜਾਈਦਾ। ਇੱਕ ਆਹ ਦੇਖੋ, ਇੱਧਰ ਹੀ ਉੜਦਾ ਆ, ਉੱਥੇ ਉੜਦਾ ਆਹ ਕੋਠੀ ਦੇ ਪਿੱਛੇ, ਇੱਧਰ ਨੂੰ ਉੜਦਾ ਦੇਖੋ, ਹਾਂ ਦੇਖੋ ਆਉਂਦਾ, ਆਹ ਦੇਖੋ ਆਉਂਦਾ ਉੜ ਕੇ, ਆਹ ਦੇਖ ਇੱਧਰ ਨੂੰ ਬੈਠ ਨੂੰ ਕਰਦਾ ਜਿਹੜੇ ਕੋਠੀ ਦੇ, ਆਹ ਦੇਖੋ ਆ ਆਹ ਘੁੰਮਦਾ। ਇੱਕ ਇਹ ਹੈ, ਇੱਕ ਇੱਥੇ ਕ ਦਾਣੇ ਖਾਂਦਾ ਖੇਤਾਂ 'ਚ ਬੈਠਾ, ਆਹ ਖੇਤਾਂ 'ਚ ਦੇਖੋ ਉਹਦੀ ਚਿੱਟਾ ਚਿੱਟਾ ਨਹੀਂ ਲੰਘਦਾ ਤੁਹਾਨੂੰ ਜੰਗਲੀਆਂ ਦੇ ਨਾਲ, ਇੱਕ ਇਹ ਖਾਣ ਲੱਗਾ ਦਾਣੇ। ਬਾਕੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ, ਤੁਹਾਡੀ ਸਪੋਰਟ ਚਾਹੀਦੀ ਆ। 1000 ਸਬਸਕ੍ਰਾਈਬਰ ਹੋਣ ਨੂੰ ਆਪਣੇ ਰਹਿੰਦਾ 600, ਜੇ ਕਰਾ ਦੂੰਗੇ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਊਗੀ। ਅਤੇ ਬਾਕੀ ਆ ਬਾਈ ਕਬੂਤਰ ਦੇਖੋ, ਇਹ ਨਹੀਂ ਬਾਈ ਕਬੂਤਰਾਂ ਨਾਲ ਉੜਦਾ, ਉੜਦਾ ਹੀ ਬਹੁਤ ਵਧੀਆ ਥੋੜ੍ਹਾ, ਕਬੂਤਰਾਂ ਨਾਲ ਉੜਦਾ ਆ, ਉੜ ਉੜ ਕੇ ਔਰ ਬਹਿੰਦਾ ਇੱਥੇ ਹੀ, ਇਹ ਨਹੀਂ ਕਿ ਘਰ 'ਤੇ ਆ ਜਾਵੇ ਇੱਥੇ ਦਾਣੇ ਖਾਣ, ਇੱਦਾਂ ਨਹੀਂ, ਇੰਨਾ ਨਸਲ ਦਾ ਬਹੁਤ ਪੱਕਾ। ਬਾਕੀ ਵਧੀਆ ਲੱਗੇ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ, ਚੈਨਲ ਨੂੰ ਸਪੋਰਟ ਕਰਿਓ, ਧੰਨਵਾਦ ਬਾਈ ਜੀ।